ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਨੇ? ਇਹ ਸਾਡੇ ਮਿੱਤਰ ਪਿਆਰੇ ਆਪਣੇ ਹਰਨੇਕ ਸਿੰਘ ਜੀ। ਇਹਨਾਂ ਦਾ ਭਾਜੀ ਤੁਹਾਨੂੰ ਪ੍ਰੋਬਲਮ ਕੀ ਆਈ ਸੀਗੀ? ਪ੍ਰੋਬਲਮ ਤਾਂ ਜੀ ਸਾਨੂੰ ਖਾਸੀ ਆਈ ਹੈ ਤੇ ਜਿਵੇਂ ਸ਼ੂਗਰ ਤੇ ਆਪਣਾ ਲੀਵਰ 'ਚ ਇਨਫੈਕਸ਼ਨ ਤੇ ਕਬਜ਼ ਤੇ ਸਿਰ 'ਚ ਦਰਦ ਰਹਿਣਾ, ਯੂਰੀਆ ਵੀ ਵਧਿਆ ਤੇ ਸੀ। ਯੂਰੀਆ ਐਸਿਡ ਤੇ ਪੈਰਾਂ ਤੇ ਸੋਜਾ ਆਉਣਾ। ਇਹ ਸਾਨੂੰ ਇੰਨੀਆਂ ਪ੍ਰੋਬਲਮ ਸੀ। ਇਹ ਅਸੀਂ ਇੱਕ ਸੀਸੀ ਪੀਤੀ ਹੈ ਤੇ ਇਹਦੇ ਨਾਲ ਸਾਨੂੰ 40% ਤੋਂ ਉੱਪਰ ਫਰਕ ਪੈ ਗਿਆ ਜੀ। ਤੇ ਹੋਰ ਅਸੀਂ ਦਵਾਈਆਂ ਲੈਂਦੇ ਸੀ, ਉਹਨਾਂ ਦਵਾਈਆਂ ਤੋਂ ਸਾਨੂੰ ਛੁਟਕਾਰਾ ਮਿਲ ਗਿਆ। ਤੁਸੀਂ ਕੀ ਕਹਿਣਾ ਚਾਹੋਗੇ? ਹੋਰ ਲੋਕਾਂ ਨੂੰ ਵੀ ਦੇਣਾ ਚਾਹੀਦਾ, ਲੈਣਾ ਚਾਹੀਦਾ? ਅਸੀਂ ਇਹ ਸਾਰੇ ਲੋਕਾਂ ਨੂੰ ਇਹੀ ਕਹੂੰਗੇ ਵੀ ਇਹ ਦਵਾਈ ਇਸਤੇਮਾਲ ਕਰਕੇ ਦੇਖੋ ਤੇ ਤੁਹਾਡੀਆਂ ਬਾਕੀ ਦਵਾਈਆਂ ਤੋਂ ਛੁਟਕਾਰਾ ਮਿਲ ਜਾਊਗਾ ਤੇ ਤੁਸੀਂ ਤੰਦਰੁਸਤ ਰਹੋਗੇ। ਤੇ ਜਿਹੜੇ ਤੁਸੀਂ ਸਰੀਰ 'ਚ